ਰਾਹੁਲ ਗਾਂਧੀ, ਰਾਹੁਲ ਗਾਂਧੀ, ਰਾਹੁਲ ਗਾਂਧੀ। ਹੁਣ ਮੈਂਬਰ ਗੁਰਦੁਆਰਾ ਕਮੇਟੀ ਹਰਜੀਤ ਸਿੰਘ ਜੀ ਪੱਪਾ ਜੀ ਉਹ ਆਪਦੇ ਅੱਗੇ ਵਿਚਾਰ ਰੱਖ ਰਹੇ। ਜਬ ਕੋਈ ਬੜਾ ਪੇੜ ਗਿਰਤਾ ਹੈ ਤੋ ਧਰਤੀ ਹਿਲਤੀ ਹੈ, ਇਹ ਰਾਜੀਵ ਗਾਂਧੀ ਦੇ ਅਲਫਾਜ਼ ਸਨ, ਸਾਡੇ ਕੰਨਾਂ 'ਚ ਹਮੇਸ਼ਾ ਗੂੰਜਦੇ ਨੇ। ਅਸੀਂ ਭੁੱਲ ਨਹੀਂ ਸਕਦੇ, ਭੁੱਲ ਨਹੀਂ ਸਕਦੇ। ਅਸੀਂ 84 ਘੇਰ ਘੇਰ ਕੇ ਸਾਡੇ ਸਿੱਖਾਂ ਨੂੰ ਇੱਥੇ ਤੇ ਗਲਾਂ 'ਚ ਟਾਇਰ ਪਵਾ ਕੇ ਜਲਾਏ ਗਏ ਸੀ। ਸਾਡੀ ਮਾਵਾਂ ਭੈਣਾਂ ਦੀ ਇੱਜ਼ਤ ਬੇਪੱਕ ਕੀਤੀ ਗਈ ਸੀ, ਅਸੀਂ ਭੁੱਲ ਨਹੀਂ ਸਕਦੇ ਉਹ ਦਿਨ। ਅਜੇ ਅਸੀਂ ਉਹ ਦਿਨ ਭੁੱਲੇ ਨਹੀਂ। ਅੱਜ ਰਾਜੀਵ ਗਾਂਧੀ ਦਾ ਪੁੱਤਰ ਰਾਹੁਲ ਗਾਂਧੀ ਅੱਜ ਵਿਦੇਸ਼ ਦੀ ਧਰਤੀ ਤੇ ਜਾ ਕੇ ਇਹ ਕਹਿੰਦਾ ਕਿ ਸਿੱਖਾਂ ਨੂੰ ਇੱਥੇ ਆਜ਼ਾਦੀ ਨਹੀਂ ਹੋਏਗੀ ਪਗੜੀ ਦੀ, ਕਿਰਪਾਨ ਦੀ, ਕੜੇ ਦੀ। ਉਹ ਭੁੱਲ ਗਿਆ ਸਾਡੇ ਇਤਿਹਾਸ ਨੂੰ, ਉਹ ਭੁੱਲ ਗਿਆ ਸਾਡੇ ਇਤਿਹਾਸ ਨੂੰ। ਸਾਨੂੰ ਇਸ ਦੇਸ਼ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ। ਅਸੀਂ ਆਪਣੀ ਪੱਗਾਂ ਵੀ ਪਾ ਕੇ ਜਾਂਦੇ, ਕੜੇ ਵੀ ਪਾ ਕੇ ਜਾਂਦੇ, ਕਿਰਪਾਨਾਂ ਵੀ ਪਾ ਕੇ ਜਾਂਦੇ, ਹਰ ਥਾਂ ਤੇ ਜਾਂਦੇ ਹਾਂ। ਅੱਜ ਉਹ ਸਾਨੂੰ ਉਹ ਚੈਲੰਜ ਕਰਦਾ, ਉਹਦੇ ਮਨ 'ਚ ਇਹ ਮਨਸ਼ਾ ਹੈ ਕਿ ਸਾਨੂੰ ਉਹ ਜਾਣ ਨਹੀਂ ਦੇਗਾ। ਇਸ ਤਰ੍ਹਾਂ ਉਹ ਭੁੱਲ ਕਰਦਾ, ਦਿੱਲੀ ਦਾ ਸਿੱਖ ਹੀ ਬਹੁਤ ਹੈ, ਦਿੱਲੀ ਦਾ ਸਿੱਖ ਹੀ ਉਹਨਾਂ ਨੂੰ ਦੱਸੇਗਾ ਕਿ ਦਿੱਲੀ ਦਾ ਸਿੱਖ ਕਿੰਨਾ ਕਾਬਿਲ ਹੈ, ਆਪਣੇ ਪੈਰਾਂ ਤੇ ਖੜਾ ਹੈ। ਅਗਰ ਉਹ 84 ਕਰਾ ਕੇ ਆਪਣੇ ਆਪ ਤੇ ਘਮੰਡ ਕਰਦੇ ਨੇ ਤਾਂ ਆਪਣੀ ਦਾਦੀ ਦਾ ਇਤਿਹਾਸ ਵੀ ਦੇਖ ਲੈਣ, ਰਾਜੀਵ ਗਾਂਧੀ ਦਾ ਇਤਿਹਾਸ ਵੀ ਦੇਖ ਲੈਣ। ਅਗਰ ਉਹ 84 ਕਰਾ